ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸੰਯੁਕਤ ਰਾਜ ਨੂੰ ਹਵਾਲਗੀ ਦੇ ਵਿਰੁੱਧ ਅਸਾਂਜੇ ਦੀ ਆਖਰੀ ਅਪੀਲ ਉੱਤੇ ਅੱਜ ਹੋਵੇਗੀ ਸੁਣਵਾਈ ਤੋਂ ਪਹਿਲਾਂ ਹਜ਼ਾਰਾਂ ਲੋਕਾਂ ਨੇ ਅਦਾਲਤ ਦੇ ਬਾਹਰ ਕੀਤਾ ਪ੍ਰਦਰਸ਼ਨ। ਸਵਾਲਾਂ ਦੇ ਘੇਰੇ ਦੇ ਵਿੱਚ ਹੈ ਦਿੱਲੀ ਵਿਕਾਸ ਅਥਾਰਟੀ ਦੀ ਬਲਡੋਜ਼ਰ ਕਾਰਵਾਈ। ਬਾਬਾ ਹਾਜੀ ਰੋਜ਼ਬੀ ਦੀ ਕਬਰ ਨੂੰ ਢਾਉਣ ਉੱਤੇ ਇਤਿਹਾਸਕਾਰਾਂ ਨੇ ਜਤਾਈ ਨਾਰਾਜ਼ਗੀ। ਇਜ਼ਰਾਈਲ ਨੇ ਹਮਾਸ ਨੂੰ ਰਮਜ਼ਾਨ ਤੱਕ ਸਾਰੇ ਕੈਦੀਆਂ ਨੂੰ ਰਿਹਾ ਕਰਨ ਦਾ ਦਿੱਤਾ ਅਲਟੀਮੇਟਮ। ਕਿਹਾ ਅਜਿਹਾ ਨਾ ਹੋਣ ਉੱਤੇ ਰਫਾ ਸ਼ਹਿਰ ਦੇ ਵਿੱਚ ਕੀਤੀ ਜਾਵੇਗੀ ਫੌਜੀ ਕਾਰਵਾਈ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਨੇ ਸਕੂਲਾਂ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਉੱਤੇ ਲਗਾਈ ਰੋਕ। ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਸੁਨਕ ਦੇ ਇਸ ਕਦਮ ਦੀ ਹੋ ਰਹੀ ਹੈ ਤਾਰੀਫ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦੁਨੀਆ ਭਰ ਦੇ ਵਿੱਚ ਸਨਸਨੀ ਮਚਾਉਣ ਵਾਲੀ ਵੈਬਸਾਈਟ ਵਿਕੀਲੀਕਸ ਦੇ ਸੰਸਥਾਪਕ ਜੂਲੀਅਨ ਅਸਾਂਜੇ ਨੇ ਆਪਣੀ ਅਮਰੀਕਾ ਹਵਾਲਗੀ ਨੂੰ ਰੋਕਣ ਦੀ ਆਖਰੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ। ਇਹ ਮਾਮਲਾ ਫੌਜੀ ਰਾਜ਼ ਲੀਕ ਕਰਨ ਨਾਲ ਸੰਬੰਧਿਤ ਹੈ। ਅਸਾਂਜੇ ਦੀ ਕਾਨੂੰਨੀ ਟੀਮ ਨੇ ਲੰਡਨ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ ਤਾਂ ਜੋ ਹਵਾਲਗੀ ਦੀ ਮਨਜ਼ੂਰੀ ਨੂੰ ਰੱਦ ਕਰਵਾਇਆ ਜਾ ਸਕੇ। ਅੱਜ ਲੰਡਨ ਦੀ ਹਾਈ ਕੋਰਟ ਜੂਲੀਅਨ ਅਸਾਂਜੇ ਦੀ ਸੰਯੁਕਤ ਰਾਜ ਨੂੰ ਹਵਾਲਗੀ ਦੇ ਵਿਰੁੱਧ ਉਸ ਦੀ ਆਖਰੀ ਅਪੀਲ ਉੱਤੇ ਸੁਣਵਾਈ ਕਰਨ ਜਾ ਰਹੀ ਹੈ। ਅਮਰੀਕਾ ਚਾਹੁੰਦਾ ਹੈ ਕਿ ਆਸਟ੍ਰੇਲੀਆਈ ਨਾਗਰਿਕ ਦੀ ਹਵਾਲਗੀ ਉਸ ਨੂੰ ਕੀਤੀ ਜਾਵੇ ਤੇ ਉਧਰ ਦੂਜੇ ਪਾਸੇ ਅਸਾਂਜੇ ਦੇ ਵਕੀਲਾਂ ਦਾ ਕਹਿਣਾ ਹੈ ਕਿ ਅਸਾਂਜੇ ਦੇ ਖਿਲਾਫ ਇਹ ਕੇਸ ਰਾਜਨੀਤੀ ਤੋਂ ਪ੍ਰੇਰਿਤ ਹੈ ਅਤੇ ਪ੍ਰੈਸ ਦੀ ਆਜ਼ਾਦੀ ਉੱਤੇ ਹਮਲਾ ਹੈ। ਜੇਕਰ ਇਹ ਅਪੀਲ ਸਫਲ ਹੋ ਜਾਂਦੀ ਹੈ ਤਾਂ ਉਸ ਨੂੰ ਲੰਡਨ ਦੀ ਅਦਾਲਤ ਵਿੱਚ ਆਪਣੇ ਕੇਸ ਦੀ ਬਹਿਸ ਕਰਨ ਦਾ ਇੱਕ ਹੋਰ ਮੌਕਾ ਮਿਲੇਗਾ। ਜੇਕਰ ਉਹ ਹਾਰ ਜਾਂਦਾ ਹੈ ਤਾਂ ਉਹ ਹਵਾਲਗੀ ਪ੍ਰਕਿਰਿਆ ਦੇ ਵਿੱਚ ਦਾਖਲ ਹੋਵੇਗਾ, ਪਰ ਉਸ ਦੀ ਟੀਮ ਯੂਰਪੀਅਨ ਅਦਾਲਤਾਂ ਵਿੱਚ ਅਪੀਲ ਕਰ ਸਕਦੀ ਹੈ। ਉਸ ਦੀ ਪਤਨੀ ਨੇ ਉਸ ਦੀ ਤੰਦਰੁਸਤੀ ਲਈ ਚਿੰਤਾ ਜ਼ਾਹਿਰ ਕੀਤੀ ਹੈ ਅਤੇ ਕਿਹਾ ਹੈ ਕਿ ਜੇ ਲੋੜ ਪਈ ਤਾਂ ਉਹ ਮਨੁੱਖੀ ਅਧਿਕਾਰਾਂ ਦੀ ਯੂਰਪੀਅਨ ਅਦਾਲਤ ਵਿੱਚ ਅਪੀਲ ਕਰੇਗੀ। Optimism, I've learned not to be optimistic. It's gone this far. The courts have turned a blind eye to each and every of the violations, beginning with the absurdity of the case in the first place. This bogus extradition request from the United States that if it had come from any other country would never even have reached the courts. The UK executive would have thrown it out. This will set a precedent if Julian is extradited that will have darkening serious implications for press freedom all around the world. It cannot be underestimated the effect that will have that if an Australian citizen publishing in Europe can face prison time in the United States. That means that no journalist anywhere, including you in this room today, are safe. ਵਿਕੀਲੀਕਸ ਇੱਕ ਗੈਰ ਲਾਭਕਾਰੀ ਸੰਸਥਾ ਹੈ। ਇਹ ਦੁਨੀਆ ਭਰ ਦੇ ਵਿੱਚ ਇੱਕ ਅਜਿਹੀ ਸੰਸਥਾ ਵਜੋਂ ਮਸ਼ਹੂਰ ਹੈ ਜੋ ਖੂਫੀਆ ਜਾਣਕਾਰੀ, ਖਬਰਾਂ ਲੀਕ ਅਤੇ ਅਣਜਾਣ ਸਰੋਤਾਂ ਤੋਂ ਪ੍ਰਾਪਤ ਗੁਪਤ ਜਾਣਕਾਰੀ ਪ੍ਰਕਾਸ਼ਿਤ ਕਰਦੀ ਹੈ। ਇਹ ਵੈਬਸਾਈਟ ਦੇ ਸ਼ੁਰੂ ਹੋਣ ਦੇ ਸਿਰਫ 1 ਸਾਲ ਦੇ ਅੰਦਰ ਹੀ 12 ਲੱਖ ਤੋਂ ਵੱਧ ਦਸਤਾਵੇਜ਼ਾਂ ਦਾ ਡਾਟਾਬੇਸ ਤਿਆਰ ਕੀਤਾ ਗਿਆ ਸੀ। ਕੁਝ ਲੋਕ ਅਸਾਂਜੇ ਨੂੰ ਪ੍ਰੈਸ ਦੀ ਆਜ਼ਾਦੀ ਦਾ ਵਕੀਲ ਮੰਨਦੇ ਨੇ, ਜਦੋਂ ਕਿ ਦੂਸਰੇ ਉਸ ਨੂੰ ਕਿਸੇ ਵੀ ਦੇਸ਼ ਦੀ ਰਾਸ਼ਟਰੀ ਸੁਰੱਖਿਆ ਦੇ ਲਈ ਖਤਰਨਾਕ ਮੰਨਦੇ ਹਨ। ਜੂਲੀਅਨ ਅਸਾਂਜੇ ਨੇ 2006 ਦੇ ਵਿੱਚ ਵਿਕੀਲੀਕਸ ਦੀ ਸਥਾਪਨਾ ਕੀਤੀ ਸੀ। ਵਿਕੀਲੀਕਸ ਉਦੋਂ ਦੁਨੀਆ ਦੇ ਧਿਆਨ ਦੇ ਵਿੱਚ ਆਈ ਸੀ ਜਦੋਂ ਇਸ ਨੇ 2010 ਦੇ ਵਿੱਚ ਅਮਰੀਕੀ ਫੌਜ ਦੇ ਕੁਝ ਖੂਫੀਆ ਦਸਤਾਵੇਜ਼ ਲੀਕ ਕੀਤੇ ਸਨ। ਇਸ ਤੋਂ ਬਾਅਦ ਅਮਰੀਕੀ ਸਰਕਾਰ ਨੇ ਵਿਕੀਲੀਕਸ ਦੀ ਜਾਂਚ ਸ਼ੁਰੂ ਕਰ ਦਿੱਤੀ, ਪਰ ਵਿਕੀਲੀਕਸ ਨੇ 2007 ਵਿੱਚ ਪਹਿਲੀ ਗੁਪਤ ਜਾਣਕਾਰੀ ਲੀਕ ਕੀਤੀ ਸੀ ਜੋ ਕਿ ਕਿਊਬਾ ਦੇ ਵਿੱਚ ਗੁਆਂਤਾਨਾਮੋ ਬੇ ਜੇਲ੍ਹ ਦੇ ਨਾਲ ਸੰਬੰਧਿਤ ਸੀ। ਵਿਕੀਲੀਕਸ ਗੁਆਂਤਾਨਾਮੋ ਬੇ ਜੇਲ੍ਹ ਦੇ ਨਾਲ ਸੰਬੰਧਿਤ ਗੁਪਤ ਦਸਤਾਵੇਜ਼ਾਂ ਨੂੰ ਲੀਕ ਕਰਨ ਵਾਲਾ ਪਹਿਲਾ ਵਿਅਕਤੀ ਸੀ। ਉਸਨੇ ਕਿਊਬਾ ਦੀ ਇਸ ਖਤਰਨਾਕ ਜੇਲ੍ਹ ਦੇ ਨਾਲ ਸੰਬੰਧਿਤ 238 ਪੰਨਿਆਂ ਦੇ ਦਸਤਾਵੇਜ਼ ਪ੍ਰਕਾਸ਼ਿਤ ਕੀਤੇ ਸਨ। ਇਨ੍ਹਾਂ ਦਸਤਾਵੇਜ਼ਾਂ ਤੋਂ ਪਤਾ ਲੱਗਿਆ ਹੈ ਕਿ ਬਿਨਾਂ ਕਿਸੇ ਠੋਸ ਸਬੂਤ ਦੇ ਲੋਕਾਂ ਨੂੰ ਕਈ ਸਾਲਾਂ ਤੱਕ ਇਸ ਜੇਲ੍ਹ ਦੇ ਵਿੱਚ ਕੈਦ ਰੱਖਿਆ ਗਿਆ ਸੀ।
ਵਿਕੀਲੀਕਸ ਨੇ ਅਜਿਹੇ ਕਈ ਅਹਿਮ ਦਸਤਾਵੇਜ਼ ਜਾਰੀ ਕੀਤੇ ਨੇ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਅਫਗਾਨਿਸਤਾਨ ਅਤੇ ਇਰਾਕ ਜੰਗਾਂ ਬਾਰੇ ਗੁਪਤ ਜਾਣਕਾਰੀ ਹੋਵੇ ਜਾਂ 2016 ਦੀਆਂ ਰਾਸ਼ਟਰਪਤੀ ਚੋਣਾਂ ਦੌਰਾਨ ਹਿਲੇਰੀ ਕਲਿੰਟਨ ਦੀਆਂ ਗੁਪਤ ਈਮੇਲਾਂ ਦੇ ਲੀਕ ਹੋਣ ਦਾ ਮਾਮਲਾ ਹੋਵੇ, ਵਿਕੀਲੀਕਸ ਦੀ ਵੈਬਸਾਈਟ ਵਲੰਟੀਅਰਾਂ ਦੀ ਮਦਦ ਦੇ ਨਾਲ ਚਲਾਈ ਜਾਂਦੀ ਹੈ। ਸਾਲ 2009 ਦੇ ਵਿੱਚ ਹੀ ਇਸ ਵੈਬਸਾਈਟ ਉੱਤੇ 1200 ਵਲੰਟੀਅਰ ਰਜਿਸਟਰਡ ਹੋਏ ਸਨ। ਨਵੰਬਰ 2010 ਦੇ ਵਿੱਚ ਸਵੀਡਿਸ਼ ਸਰਕਾਰ ਨੇ ਅਸਾਂਜੇ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ। ਉਸ ਉੱਤੇ 2 ਲੜਕੀਆਂ ਦੇ ਨਾਲ ਬਲਾਤਕਾਰ ਕਰਨ ਦਾ ਦੋਸ਼ ਸੀ। ਵਿਕੀਲੀਕਸ ਨੇ ਬਗਦਾਦ ਹਵਾਈ ਹਮਲੇ ਦੀ ਫੁਟੇਜ ਜਾਰੀ ਕਰਕੇ ਸਨਸਨੀ ਮਚਾ ਦਿੱਤੀ ਸੀ। ਇਹਨਾਂ ਵੀਡੀਓਜ਼ ਦੇ ਵਿੱਚ ਦੇਖਿਆ ਗਿਆ ਕਿ ਕਿਸ ਤਰ੍ਹਾਂ ਅਮਰੀਕੀ ਫੌਜੀ ਇਰਾਕੀ ਪੱਤਰਕਾਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇਸ ਵੀਡੀਓ ਨੂੰ ਦੁਨੀਆ ਭਰ ਦੇ ਵਿੱਚ ਕੋਲੇਟਰਲ ਮਰਡਰ ਵੀਡੀਓ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਵਿਕੀਲੀਕਸ ਨੇ 2010 ਦੇ ਵਿੱਚ ਇਰਾਕ ਅਤੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਫੌਜੀ ਕਾਰਵਾਈਆਂ ਬਾਰੇ ਸੈਂਕੜੇ ਗੁਪਤ ਦਸਤਾਵੇਜ਼ ਪ੍ਰਕਾਸ਼ਿਤ ਕੀਤੇ। ਇਹਨਾਂ ਵਿੱਚੋਂ 90,000 ਤੋਂ ਵੱਧ ਦਸਤਾਵੇਜ਼ ਅਫਗਾਨਿਸਤਾਨ ਜੰਗ ਦੇ ਨਾਲ ਸੰਬੰਧਿਤ ਸਨ ਅਤੇ 4 ਲੱਖ ਤੋਂ ਵੱਧ ਦਸਤਾਵੇਜ਼ ਇਰਾਕ ਦੀ ਜੰਗ ਦੇ ਨਾਲ ਸੰਬੰਧਿਤ ਸੀ। ਇਹਨਾਂ ਦੇ ਵਿੱਚ ਸਰਕਾਰੀ ਖੂਫੀਆ ਜਾਣਕਾਰੀਆਂ ਦਰਜ ਕੀਤੀਆਂ ਗਈਆਂ। ਇਹਨਾਂ ਦੇ ਵਿੱਚ ਅਫਗਾਨਿਸਤਾਨ ਅਤੇ ਇਰਾਕ ਦੇ ਵਿੱਚ ਅਮਰੀਕੀ ਕਾਰਵਾਈਆਂ ਦੇ ਨਤੀਜੇ ਵਜੋਂ ਸਥਾਨਕ ਲੋਕਾਂ ਦੀ ਮੌਤ, ਬਿਨ ਲਦੇਨ ਦੀ ਭਾਲ ਅਤੇ ਇਰਾਕ ਦੇ ਵਿੱਚ ਲੜਾਕੂਆਂ ਦਾ ਸਮਰਥਨ ਕਰਨ ਵਾਲੇ ਈਰਾਨ ਦੇ ਨਾਲ ਸੰਬੰਧਿਤ ਦਸਤਾਵੇਜ਼ ਸ਼ਾਮਲ ਸਨ। ਭਾਰਤ ਦੀ ਰਾਜਧਾਨੀ ਦਿੱਲੀ ਦੇ ਮਹਿਰੌਲੀ ਖੇਤਰ ਦੇ ਵਿੱਚ ਦਿੱਲੀ ਵਿਕਾਸ ਅਥਾਰਟੀ ਦੀ ਬੁਲਡੋਜ਼ਰ ਕਾਰਵਾਈ ਸਵਾਲਾਂ ਦੇ ਘੇਰੇ ਵਿੱਚ ਹੈ। ਕਰੀਬ 600 ਸਾਲ ਪੁਰਾਣੀ ਅਖੁੰਦਜੀ ਮਸਜਿਦ ਨੂੰ ਢਾਉਣ ਦਾ ਵਿਵਾਦ ਅਜੇ ਥੰਮਿਆ ਵੀ ਨਹੀਂ ਸੀ ਕਿ ਹੁਣ ਡੀਡੀਏ ਨੇ ਇੱਥੇ ਬਾਬਾ ਹਾਜੀ ਰੋਜ਼ ਬੀ ਦੀ ਕਬਰ ਨੂੰ ਵੀ ਢਾਹ ਦਿੱਤਾ। ਹਾਜੀ ਰੋਜ਼ ਬੀ ਨੂੰ ਦਿੱਲੀ ਦੇ ਪਹਿਲੇ ਸੂਫੀ ਸੰਤਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿਨ੍ਹਾਂ ਦੀ ਦਰਗਾਹ ਨੂੰ 30 ਜਨਵਰੀ ਨੂੰ ਉੱਥੋਂ ਹਟਾ ਦਿੱਤਾ ਗਿਆ ਸੀ। ਡੀਡੀਏ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਹੈ ਕਿ ਸੰਜੇ ਜੰਗਲ ਦੇ ਵਿੱਚ ਕਈ ਧਾਰਮਿਕ ਇਮਾਰਤਾਂ ਨੂੰ ਢਾਹ ਦਿੱਤਾ ਗਿਆ ਸੀ, ਜਿਸ ਦੇ ਵਿੱਚ 12ਵੀਂ ਸਦੀ ਦਾ ਇਹ ਮਕਬਰਾ ਵੀ ਸ਼ਾਮਲ ਹੈ। ਰਿਪੋਰਟ ਦੇ ਅਨੁਸਾਰ ਡੀਡੀਏ ਦੇ ਇੱਕ ਅਧਿਕਾਰੀ ਨੇ ਨਾਮ ਨਾ ਛਾਪਣ ਦੀ ਸ਼ਰਤ ਉੱਤੇ ਕਿਹਾ ਹੈ ਕਿ ਰਿਜ ਪ੍ਰਬੰਧਨ ਬੋਰਡ ਦੇ ਮੁਤਾਬਕ ਰਿਜ ਖੇਤਰ ਨੂੰ ਹਰ ਤਰ੍ਹਾਂ ਦੇ ਕਬਜ਼ਿਆਂ ਤੋਂ ਮੁਕਤ ਹੋਣਾ ਚਾਹੀਦਾ ਹੈ ਅਤੇ ਇਸ ਦੇ ਲਈ ਇੱਕ ਕਮੇਟੀ ਬਣਾਈ ਗਈ ਸੀ। ਦਰਅਸਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਇਨ੍ਹਾਂ ਕਬਜ਼ਿਆਂ ਵਿੱਚ ਕਈ ਬਹੁ-ਮੰਜ਼ਿਲਾ ਇਮਾਰਤਾਂ ਅਤੇ ਵਿਸ਼ਾਲ ਫਾਰਮ ਹਾਊਸ ਸ਼ਾਮਲ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਰਿਜ ਦੇ ਸੰਘਣੇ ਜੰਗਲਾਂ ਵਿੱਚ ਫੈਲੇ ਹੋਏ ਹਨ। ਹਾਲਾਂਕਿ ਕਈ ਅਦਾਲਤੀ ਹੁਕਮਾਂ ਅਤੇ ਵਿਚਾਰਾਂ ਦੇ ਬਾਵਜੂਦ ਅਧਿਕਾਰੀਆਂ ਨੇ ਇਹਨਾਂ ਨੂੰ ਹਟਾਉਣ ਲਈ ਕੁਝ ਨਹੀਂ ਕੀਤਾ। ਅਜਿਹੇ ਦੇ ਵਿੱਚ ਕਈ ਇਤਿਹਾਸਕਾਰਾਂ ਨੇ ਇਸ 900 ਸਾਲ ਪੁਰਾਣੇ ਮਕਬਰੇ ਨੂੰ ਢਹਿ ਢੇਰੀ ਕਰਨ ਦੀ ਇਸ ਕਾਰਵਾਈ ਉੱਤੇ ਸਵਾਲ ਚੁੱਕੇ ਨੇ ਅਤੇ ਹੈਰਾਨੀ ਜਤਾਈ ਹੈ ਕਿ ਕੀ ਏਜੰਸੀਆਂ ਜੰਗਲੀ ਖੇਤਰ ਵਿੱਚ ਹੋਰ ਗੈਰ ਕਾਨੂੰਨੀ ਢਾਂਚਿਆਂ ਉੱਤੇ ਕਾਰਵਾਈ ਕਰਨ ਦੀ ਬਜਾਏ ਪੁਰਾਣੇ ਸਮਾਰਕਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ। New Delhi has, there's a very romantic narrative about Delhi, that Delhi was inhabited 7 times and destroyed 7 times. So as we know, the 7 cities of Delhi, much like the 7 cities of Rome. So you can't say that, this mosque is only a blow to the particular community or to the Muslims because they prayed there. It's a blow to Indian history because it's all part of our heritage, all part of the history that made India what it is today. The shrine that was demolished was of Baba Haji Rosbi. It was just a simple open air grave. There was, it was a very small area. There were 2 graves there, and I've gone there very often. Now this shrine is one of a Sufi saint who was one of the earliest, if not the earliest, to come to Delhi. ਇਹ ਮਕਬਰਾ ਕਿਲੇ ਲਾਲ ਕੋਟ ਦੇ ਪ੍ਰਵੇਸ਼ ਦੁਆਰ ਉੱਤੇ ਸੀ, ਜਿਸ ਦਾ ਵਰਣਨ 1922 ਦੇ ਵਿੱਚ ਪ੍ਰਕਾਸ਼ਿਤ ਮੁਹੰਮਦ ਅਤੇ ਹਿੰਦੂ ਸਮਾਰਕਾਂ ਦੀ ਸੂਚੀ ਭਾਗ 3 ਦੇ ਵਿੱਚ ਕੀਤਾ ਗਿਆ ਹੈ। ਦੱਸਿਆ ਜਾਂਦਾ ਹੈ ਕਿ ਬਾਬਾ ਹਾਜੀ ਰੋਜ਼ ਬੀ ਨੂੰ ਦਿੱਲੀ ਦੇ ਸਭ ਤੋਂ ਪੁਰਾਣੇ ਸੰਤਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਹਨਾਂ ਦੀ ਰਿਹਾਇਸ਼ ਕਿਲੇ ਦੇ ਖਾਈ ਦੇ ਕੋਲ ਇੱਕ ਗੁਫਾ ਦੇ ਵਿੱਚ ਸੀ। ਮੌਲਵੀ ਜ਼ਫਰ ਹਸਨ ਦੀ ਇਸ ਕਿਤਾਬ ਦੇ ਵਿੱਚ ਦੱਸਿਆ ਗਿਆ ਹੈ ਕਿ ਬਾਬਾ ਰੋਜ਼ ਬੀ ਦੀ ਸਲਾਹ ਉੱਤੇ ਬਹੁਤ ਸਾਰੇ ਹਿੰਦੂਆਂ ਨੇ ਇਸਲਾਮ ਅਪਣਾ ਲਿਆ ਸੀ। ਜੋਤਸ਼ੀਆਂ ਨੇ ਇਸ ਨੂੰ ਬੁਰਾ ਸ਼ਗਨ ਸਮਝਿਆ ਅਤੇ ਬਾਦਸ਼ਾਹ ਨੂੰ ਦੱਸਿਆ ਹੈ ਕਿ ਬਾਬਾ ਹਾਜੀ ਦਾ ਆਉਣਾ ਮੁਸਲਿਮ ਰਾਜ ਦੀ ਆਮਦ ਨੂੰ ਦਰਸਾਉਂਦਾ ਹੈ। ਸਥਾਨਕ ਲੋਕ ਕਥਾਵਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਰਾਏ ਪਿਥੌਰਾ ਦੀ ਇੱਕ ਧੀ ਨੇ ਵੀ ਉਸ ਦੇ ਜ਼ਰੀਏ ਇਸਲਾਮ ਅਪਣਾਇਆ ਸੀ ਅਤੇ ਉਸਨੇ ਹੀ ਉੱਥੇ ਉਸ ਦੀ ਕਬਰ ਬਣਵਾਈ ਸੀ। ਬਿਊਰੋ ਰਿਪੋਰਟ,
ਇਜ਼ਰਾਈਲੀ ਫੌਜ ਦੱਖਣੀ ਗਾਜ਼ਾ ਪੱਟੀ ਦੇ ਰਫਾਹ ਸ਼ਹਿਰ ਦੇ ਵਿੱਚ ਇੱਕ ਫੌਜੀ ਮੁਹਿੰਮ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ, ਜਿੱਥੇ ਲੱਖਾਂ ਫਲਸਤੀਨੀ ਨਾਗਰਿਕਾਂ ਨੇ ਸ਼ਰਨ ਲਈ ਹੈ। ਇਸ ਦੇ ਨਾਲ ਹੀ ਇਜ਼ਰਾਈਲ ਦੇ ਜੰਗੀ ਕੈਬਨਿਟ ਮੰਤਰੀ ਬੈਨੀ ਗੈਂਟਸ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਹਮਾਸ ਨੇ ਮਾਰਚ ਦੇ ਵਿੱਚ ਅਰਬੀ ਪਵਿੱਤਰ ਰਮਜ਼ਾਨ ਦੇ ਮਹੀਨੇ ਸ਼ੁਰੂ ਹੋਣ ਤੱਕ ਕੈਦੀਆਂ ਨੂੰ ਰਿਹਾ ਨਹੀਂ ਕੀਤਾ ਤਾਂ ਰਫਾਹ ਦੇ ਵਿੱਚ ਇਜ਼ਰਾਈਲੀ ਫੌਜੀ ਮੁਹਿੰਮ ਦਾ ਵਿਸਥਾਰ ਕੀਤਾ ਜਾਵੇਗਾ। The world must know, and Hamas leaders must know, if by Ramadan hostages are not home, the fighting will continue everywhere to include Rafah area. We will do so in coordinated manner, facilitating the evacuation of civilians in dialogue with American and Egyptian partners and to minimize the civilian casualties as much as possible. ਇਜ਼ਰਾਈਲੀ ਮੰਤਰੀ ਦਾ ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਹੈ ਜਦੋਂ ਅਮਰੀਕਾ ਸਮੇਤ ਕਈ ਦੇਸ਼ਾਂ ਨੇ ਰਫਾਹ ਦੇ ਵਿੱਚ ਫੌਜੀ ਮੁਹਿੰਮ ਉਤੇ ਚਿੰਤਾ ਜ਼ਾਹਿਰ ਕਰਦੇ ਹੋਏ ਇਜ਼ਰਾਈਲ ਨੂੰ ਚੇਤਾਵਨੀ ਦਿੱਤੀ। ਮਿਸਰ ਦੀ ਸਰਹੱਦ ਨੇੜੇ ਰਫਾਹ ਦੇ ਵਿੱਚ 15 ਲੱਖ ਤੋਂ ਜ਼ਿਆਦਾ ਲੋਕਾਂ ਨੇ ਸ਼ਰਨ ਲਈ ਹੈ। ਮੀਡੀਆ ਰਿਪੋਰਟਾਂ ਮੁਤਾਬਕ ਗੈਂਟਸ ਨੇ ਯਰੂਸ਼ਲਮ ਦੇ ਵਿੱਚ ਅਮਰੀਕੀ ਯਹੂਦੀ ਸੰਗਠਨ ਦੇ ਇਕੱਠ ਵਿੱਚ ਕੈਦੀਆਂ ਦੀ ਸਥਿਤੀ ਉੱਤੇ ਬੋਲਦਿਆਂ ਕਿਹਾ ਹੈ ਕਿ ਹਮਾਸ ਦੇ ਨਾਲ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਰਮਜ਼ਾਨ ਤੱਕ ਸਾਰੇ ਕੈਦੀ ਘਰ ਨਹੀਂ ਪਰਤੇ ਤਾਂ ਰਫਾਹ ਦੇ ਵਿੱਚ ਫੌਜੀ ਕਾਰਵਾਈ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਨੂੰ ਤਕਰੀਬਨ 5 ਮਹੀਨਿਆਂ ਦਾ ਸਮਾਂ ਹੋ ਚੱਲਿਆ ਹੈ। ਗਾਜ਼ਾ ਪੱਟੀ ਉੱਤੇ ਇਜ਼ਰਾਈਲੀ ਹਮਲਿਆਂ ਦੇ ਨਤੀਜੇ ਵਜੋਂ ਮਰਨ ਵਾਲੇ ਫਲਸਤੀਨੀਆਂ ਦੀ ਗਿਣਤੀ 29,000 ਦਾ ਅੰਕੜਾ ਪਾਰ ਕਰ ਗਈ ਹੈ। ਗਾਜ਼ਾ ਸਥਿਤ ਸਿਹਤ ਵਿਭਾਗ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਸਿਹਤ ਵਿਭਾਗ ਦੇ ਇੱਕ ਪ੍ਰੈਸ ਬਿਆਨ ਦੇ ਮੁਤਾਬਕ ਪਿਛਲੇ 24 ਘੰਟਿਆਂ ਵਿੱਚ 107 ਫਲਸਤੀਨੀਆਂ ਦੀ ਮੌਤ ਹੋਈ ਹੈ ਅਤੇ 145 ਹੋਰ ਜ਼ਖਮੀ ਹੋਏ ਨੇ। ਬਿਆਨ ਮੁਤਾਬਕ 7 ਅਕਤੂਬਰ 2023 ਨੂੰ ਇਜ਼ਰਾਈਲ ਹਮਾਸ ਜੰਗ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ ਕੁੱਲ ਮੌਤਾਂ ਦੀ ਗਿਣਤੀ 29,092 ਅਤੇ ਜ਼ਖਮੀਆਂ ਦੀ ਗਿਣਤੀ 69,028 ਹੋ ਚੁੱਕੀ ਹੈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਭਾਰੀ ਬੰਬਾਰੀ ਕਾਰਨ ਅਜੇ ਵੀ ਕੁਝ ਪੀੜਤ ਮਲਬੇ ਦੇ ਹੇਠਾਂ ਦਬੇ ਹੋਏ ਨੇ। Reports that negotiations are ongoing to evacuate remaining patients from the Nasser hospital, which, as you know, is in Khan Yunis, where Israeli military operations are ongoing, we are told. Yesterday, OCHA, along with the World Health Organization and the Palestinian Red Crescent Society, visited the hospital and evacuated 14 patients. Meanwhile, the situation in Al-Amal Hospital, also in Khan Yunis, remains critical. Following a 4-week siege by the Israeli military, food supplies have reportedly been nearly exhausted and fuel reserves are dwindling. As the bombardment of Gaza continues, public health concerns are mounting, with women being hardest hit. The UN Population Fund has warned that everyone in Gaza is hungry, including some 50,000 pregnant women. We and our partners are doing all we can to provide food assistance across the Gaza Strip, despite major challenges to the humanitarian response, including ongoing airstrikes and heavy fighting. Last week, more than a dozen partners reached 1.5 million people, with nearly 1/3 of food supplies going to Rafah Governorate, 28% to Deir al-Bala, and just over a quarter to Khan Yunis and 14% to the north. To do more, we need more secure, more uninterrupted humanitarian corridors in Gaza, and we need more trucks and fuel inside Gaza to ensure a consistent and predictable food humanitarian delivery. Also today, the special coordinator for the Gaza Strip, special coordinator for the Middle East peace process, Tor Venislan, visited the Gaza Strip. He spoke with internally displaced families and listened to their stories. He met with UN and NGO personnel doing the very difficult work to deliver vital humanitarian assistance to those in need. He also reviewed the operational and security challenges, including the breakdown of law and order, facing the entry and distribution of humanitarian goods. It's clear that more needs to be done. The United Nations needs the tools to deliver on the grounds, including the need for Israel to allow entry of items critical to UN operations and to improve deconfliction. ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਫੋਨ ਸਾਡੀ ਹਰ ਲੋੜ ਨੂੰ ਪੂਰਾ ਕਰਦੇ ਨੇ। ਮੋਬਾਈਲ ਫੋਨ ਤੋਂ ਬਿਨਾਂ ਜ਼ਿੰਦਗੀ ਜਿਉਣਾ ਔਖਾ ਹੈ, ਪਰ ਇਸ ਦਾ ਨਸ਼ਾ ਹੋਰ ਵੀ ਖਤਰਨਾਕ ਹੈ। ਬੱਚਿਆਂ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਆਮ ਗੱਲ ਹੈ। ਇਸ ਦੇ ਮੱਦੇਨਜ਼ਰ ਬ੍ਰਿਟਿਸ਼ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ।
ਜਿਸ ਦੀ ਹੋਰਨਾਂ ਦੇਸ਼ਾਂ ਵਿੱਚ ਵੀ ਪ੍ਰਸ਼ੰਸਾ ਹੋ ਰਹੀ ਹੈ। ਦਰਅਸਲ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਸਕੂਲਾਂ ਦੇ ਵਿੱਚ ਮੋਬਾਈਲ ਫੋਨ ਉਤੇ ਪਾਬੰਦੀ ਲਾ ਦਿੱਤੀ ਹੈ। ਪ੍ਰਧਾਨ ਮੰਤਰੀ ਨੇ ਇਸ ਦਾ ਐਲਾਨ ਬੜੇ ਹੀ ਅਨੋਖੇ ਢੰਗ ਨਾਲ ਕੀਤਾ। ਰਿਸ਼ੀ ਸੁਨਕ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਤੇ ਇੱਕ ਬਹੁਤ ਹੀ ਰਚਨਾਤਮਕ ਵੀਡੀਓ ਸ਼ੇਅਰ ਕੀਤੀ ਹੈ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਵੀਡੀਓ ਬਣਾਉਂਦੇ ਸਮੇਂ ਉਸ ਨੂੰ ਵਾਰ-ਵਾਰ ਫੋਨ ਆਉਂਦੇ ਨੇ, ਜਿਸ ਕਾਰਨ ਕਾਫੀ ਪਰੇਸ਼ਾਨੀ ਹੁੰਦੀ ਹੈ ਅਤੇ ਵਾਰ-ਵਾਰ ਫੋਨ ਦੀ ਘੰਟੀ ਵੱਜਣ ਕਾਰਨ ਉਹ ਪਰੇਸ਼ਾਨ ਹੋ ਜਾਂਦਾ ਹੈ। ਇਸ ਵੀਡੀਓ ਦੇ ਜ਼ਰੀਏ ਰਿਸ਼ੀ ਸੁਨਕ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਮੋਬਾਈਲ ਫੋਨ ਕਲਾਸਰੂਮ ਦੇ ਵਿੱਚ ਸਮੱਸਿਆਵਾਂ ਪੈਦਾ ਕਰ ਰਹੇ ਨੇ। PM ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਸੈਕੰਡਰੀ ਸਕੂਲ ਦੇ ਤਕਰੀਬਨ 1/3 ਵਿਦਿਆਰਥੀਆਂ ਨੇ ਕਿਹਾ ਹੈ ਕਿ ਫੋਨ ਕਾਰਨ ਉਹਨਾਂ ਦੀ ਪੜ੍ਹਾਈ ਵਿੱਚ ਰੁਕਾਵਟਾਂ ਆ ਰਹੀਆਂ ਨੇ। ਉਹਨਾਂ ਕਿਹਾ ਕਿ ਬਹੁਤ ਸਾਰੇ ਸਕੂਲਾਂ ਨੇ ਪਹਿਲਾਂ ਹੀ ਮੋਬਾਈਲ ਫੋਨ ਉਤੇ ਪਾਬੰਦੀ ਲਾ ਦਿੱਤੀ ਹੈ, ਜਿਸ ਨਾਲ ਉਹਨਾਂ ਦੇ ਵਿਦਿਆਰਥੀਆਂ ਲਈ ਇੱਕ ਸੁਰੱਖਿਅਤ ਅਤੇ ਬਿਹਤਰ ਸਿੱਖਣ ਦਾ ਮਾਹੌਲ ਬਣ ਰਿਹਾ ਹੈ। ਸਕੂਲਾਂ ਦੇ ਵਿੱਚ ਮੋਬਾਈਲ ਸੰਬੰਧੀ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਸੁਨਕ ਦਾ ਕਹਿਣਾ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਸਾਡੇ ਬੱਚਿਆਂ ਨੂੰ ਉਹ ਸਿੱਖਿਆ ਮਿਲੇ ਜਿਸ ਦੇ ਉਹ ਹੱਕਦਾਰ ਨੇ। One of the biggest children and teachers grapple with every day is the impact of... See how frustrating that is. Almost 1/3 of secondary school pupils said their lessons were disrupted by phones. We know that they're a distraction in the classroom and cause bullying in schools. Many schools have already banned them, which has led to a safer and better learning environment for their students. Now, we're publishing new guidance so other schools have the support they need to do the same. We're making sure our children receive the education that they deserve. ਇਜ਼ਰਾਈਲ ਦੇ ਵਿਦੇਸ਼ ਮੰਤਰੀ ਦਾ ਕਹਿਣਾ ਹੈ ਕਿ ਬ੍ਰਾਜ਼ੀਲ ਦੇ ਰਾਸ਼ਟਰਪਤੀ ਦਾ ਇਜ਼ਰਾਈਲ ਦੇ ਵਿੱਚ ਉਦੋਂ ਤੱਕ ਸਵਾਗਤ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਉਹ ਆਪਣੀ ਟਿੱਪਣੀ ਲਈ ਮੁਆਫੀ ਨਹੀਂ ਮੰਗਦੇ। ਬ੍ਰਾਜ਼ੀਲ ਦੇ ਰਾਸ਼ਟਰਪਤੀ ਨੇ ਗਾਜ਼ਾ ਵਿੱਚ ਇਜ਼ਰਾਈਲ ਦੀ ਲੜਾਈ ਦੀ ਤੁਲਨਾ ਨਾਜ਼ੀ ਨਸਲਕੁਸ਼ੀ ਨਾਲ ਕੀਤੀ ਹੈ। ਐਤਵਾਰ ਨੂੰ ਰਾਸ਼ਟਰਪਤੀ ਲੁਈਜ਼ ਇਨਾਸੀਓ ਨੇ ਕਿਹਾ ਹੈ ਕਿ ਗਾਜ਼ਾ ਪੱਟੀ ਅਤੇ ਫਲਸਤੀਨੀ ਲੋਕਾਂ ਨਾਲ ਜੋ ਕੁਝ ਹੋ ਰਿਹਾ ਹੈ ਉਹ ਇਤਿਹਾਸ ਵਿੱਚ ਕਿਸੇ ਹੋਰ ਪਲ ਨਹੀਂ ਦੇਖਿਆ ਗਿਆ। ਦਰਅਸਲ ਇਹ ਉਦੋਂ ਹੋਇਆ ਜਦੋਂ ਹਿਟਲਰ ਨੇ ਯਹੂਦੀਆਂ ਨੂੰ ਮਾਰਨ ਦਾ ਫੈਸਲਾ ਕੀਤਾ ਸੀ। ਉਹਨਾਂ ਨੇ ਕਿਹਾ ਹੈ ਕਿ ਟਿੱਪਣੀਆਂ ਇਥੋਪੀਆ ਦੇ ਵਿੱਚ ਅਫਰੀਕਨ ਯੂਨੀਅਨ ਦੇ ਸੰਮੇਲਨ ਦੇ ਵਿੱਚ ਪੱਤਰਕਾਰ ਨਾਲ ਗੱਲਬਾਤ ਦੌਰਾਨ ਕੀਤੀਆਂ ਗਈਆਂ ਨੇ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਉਹਨਾਂ ਦੀਆਂ ਇਹ ਟਿੱਪਣੀਆਂ ਮੁਆਫੀਯੋਗ ਨਹੀਂ ਹਨ। Today, the president of Brazil, by comparing Israel's war in Gaza against Hamas, a genocidal terrorist organization, to the Holocaust, President Silva has disgraced the memory of 6 million Jews murdered by the Nazis, and he's demonized the Jewish state like the most virulent anti-Semite. He should be ashamed of himself. You know, we often speak about the history of anti-Semitism, and we say, how could those lies that were leveled against the Jewish people, these extraordinary falsifications, these unbelievable diatribes that had no basis in fact, how could they have been believed by so many? But that's exactly what's happening today in the case of Israel. The vilifications, diatribes, and lies leveled against Israel are believed by many, but I have to say also there are many who don't believe them and stand by us, beginning with the United States of America and the broad segments of the American public. Yes, there are some who joined the demonstrations. The most absurd thing is Gays for Gaza. Have you seen this? I mean, you don't want to be gay in Gaza. You can't talk about human rights and talk about the Hamas regime, this monstrous entity that executes anybody who disagrees with them. They are now, as we are making every effort to get civilians out of harm's way, Hamas is doing every effort to keep them in harm's way. And when we provide safe corridors and the Gazans begin to move there, they try to stop them at gunpoint. And when they can't stop them at gunpoint, they stop them with gunfire. To identify with Hamas and to hurl these lies at Israel is to side with the barbarians. But I want to tell you, none of this will stop us.
ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਟਰਫੋਰਡ ਟਾਊਨਸ਼ਿਪ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਵਾਸੀ ਸੰਕਟ ਨੂੰ ਲੈ ਕੇ ਰਾਸ਼ਟਰਪਤੀ ਬਾਈਡਨ ਦੀ ਤਿੱਖੀ ਆਲੋਚਨਾ ਕੀਤੀ। ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਦੇ ਲਈ ਮਹੱਤਵਪੂਰਨ ਪ੍ਰਾਪਤੀਆਂ ਵਜੋਂ ਕੈਚ ਐਂਡ ਰਿਲੀਜ਼ ਵਰਗੀਆਂ ਪਹਿਲਕਦਮੀਆਂ ਨੂੰ ਖਤਮ ਕਰਨ ਅਤੇ ਸਰਹੱਦ ਦੀ 561 ਮੀਲ ਦੀ ਕੰਧ ਦੇ ਨਿਰਮਾਣ ਵੱਲ ਇਸ਼ਾਰਾ ਕੀਤਾ। ਟਰੰਪ ਨੇ ਬਾਈਡਨ ਦੀ ਸਰਹੱਦ ਦੇ ਪ੍ਰਬੰਧਨ ਨੂੰ ਲੈ ਕੇ ਆਲੋਚਨਾ ਕੀਤੀ ਅਤੇ ਦਲੀਲ ਦਿੱਤੀ ਹੈ ਕਿ ਅਮਰੀਕਾ ਦੇ ਕੋਲ ਇਤਿਹਾਸ ਦੀ ਸਭ ਤੋਂ ਅਸੁਰੱਖਿਅਤ ਸਰਹੱਦ ਹੈ। ਜ਼ਿਕਰਯੋਗ ਹੈ ਕਿ ਲੰਮੇ ਸਮੇਂ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ। ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਵਿੱਚ ਏਸ਼ੀਆ ਅਤੇ ਦੱਖਣੀ ਅਮਰੀਕਾ ਦੇ ਦਰਜਨਾਂ ਦੇਸ਼ਾਂ ਦੇ ਲੋਕ ਸ਼ਾਮਲ ਨੇ। Businesses are going to flee New York State. They already are, taking with them tens of thousands of jobs because they can't subject themselves to this. And if this persecution of political opponents continues, no one will want to do business in the United States of America any longer. We will truly become a third world country. We are already in many ways, if you look at our border, we are worse than a third world country because there's never, ever in history been a border like that. Joe Biden and the fascists that control him are a threat to democracy. They're a threat to democracy. Now, he's not smart enough to know that, but he's got people that control. The guy can't even walk off a platform. No, he can't find the stairs. He can't put two sentences together. And I'm not going to imitate him because every time I imitate him, they say, Donald Trump couldn't find his way off. Now, every time, because they're fake news. That's a lot of fake news back there. A lot of fake news. No, every time I imitate him, last week I imitated him, you know the way he goes like this. He finishes a speech, it takes about 2.5 minutes, because that's when his energy runs out, right? You know, energy. You know, he's got a lot of energy. What happened to that cocaine in the White House? Whatever happened? He's got a lot of energy, this guy. You know, I never spoke about him until they indicted me. And once they indicted me, I can now just speak the way I want to speak. He's a corrupt person. He's a horrible president, the worst we've ever had. The happiest man in our country today is a man named Jimmy Carter because he is considered a brilliant president by comparison. That's true. He's brilliant. Congress ought to impeach crooked Joe Biden for attacking his political opponent by weaponizing the DOJ, FBI, and even local DAs and attorney generals against his opponent, me. They ought to do that. As Byron York, did you ever hear of Byron York, great writer? From the Washington Examiner said, quote, the Justice Department forbids prosecutorial interference with elections. Very simple. ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵੱਲੋਂ ਬੀਤੇ ਦਿਨੀ ਫਾਇਰਸਾਈਡ ਚੈਟ ਨਾਮਕ ਇੱਕ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਭਵਿੱਖ ਦੇ ਵਿੱਚ ਮੈਡੀਕਲ ਐਜੂਕੇਸ਼ਨ ਦੇ ਵਿੱਚ ਬਦਲਾਅ ਸੰਬੰਧੀ ਲੋੜਾਂ ਉੱਪਰ ਚਰਚਾ ਕੀਤੀ ਗਈ। ਇਸ ਸਮਾਗਮ ਦੇ ਵਿੱਚ ਯੂਨੀਵਰਸਿਟੀ ਦੇ ਮੈਡੀਕਲ ਦੇ ਵਿਦਿਆਰਥੀਆਂ ਸਮੇਤ ਕਮਿਊਨਿਟੀ ਦੇ ਰਾਜਨੀਤਿਕ ਲੀਡਰਾਂ ਵੱਲੋਂ ਵੀ ਹਾਜ਼ਰੀ ਭਰੀ ਗਈ। Of the future TMU Medical School, Brampton's very own medical university. We're very excited to have a fireside chat highlighting the project. I'm here joined by several MPP colleagues, several colleagues from Brampton City Council, and we all partner together to put the community first, ensure that we have a new medical school coming in September this year, so that Brampton students can eventually become Brampton medical students and eventually become Brampton doctors serving Brampton residents. Couldn't be more excited about the project. It really was an all-of-community effort to make it happen here today. Bramley Civic Centre ਪਹੁੰਚੇ ਆ ਜਿੱਥੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਨੇ ਪ੍ਰੋਗਰਾਮ ਰੱਖਿਆ ਜਿਵੇਂ ਮੈਡੀਕਲ ਸਕੂਲ ਬਾਰੇ ਵਾਸਤੇ ਆਪਾਂ ਬਹੁਤ ਹੀ ਜ਼ਿਆਦਾ ਐਕਸਾਈਟਡ ਆ ਕਿ ਜਿਹੜਾ ਪ੍ਰੋਗਰਾਮ ਆ ਇਹ ਖੁੱਲ੍ਹ ਰਿਹਾ ਆ 2025 ਦੇ ਵਿੱਚ ਆਪਾਂ ਇਸ ਐਡਮਿਨਿਸਟ੍ਰੇਸ਼ਨ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦਾ ਧੰਨਵਾਦ ਕਰਦੇ ਆ। ਆਪਾਂ ਉਮੀਦ ਕਰਦੇ ਆ ਕਿ ਜਿਹੜੇ ਸਾਡੇ ਸਟੂਡੈਂਟਸ ਆ ਉਹਨਾਂ ਨੂੰ ਵਧੀਆ ਤੋਂ ਵਧੀਆ ਮੌਕੇ ਮਿਲੂਗੇ ਮੈਡੀਕਲ ਫੀਲਡ ਦੇ ਵਿੱਚ ਜਾਣ ਨੂੰ ਅਤੇ ਜਿਹੜਾ ਇਸ ਮੈਡੀਕਲ ਸਕੂਲ ਦਾ ਅਸਰ ਆ ਤੇ ਇੰਪੈਕਟ ਆ ਸਾਡੇ ਕਮਿਊਨਿਟੀ ਦੇ ਵਿੱਚ। CMU's medical school. I'm looking forward to the fireside chat this evening, hearing from members of the community. Dr. Ripu Minhas is a resident of mine in Ward 1, and he also runs Punjabi Kids Health. And I've been following him for a really long time. And they are doing something incredibly different at CMU with the creation of their medical school. They're engaging with the community to better understand the needs and the changing needs of the diverse community here in the city of Brampton, which is also not only young,
but very diverse and also an aging population. We also have issues related to chronic diabetes as well as cancer. And with healthcare costs always escalating, the fact that we're having a community side chat and fireside chat means that we're looking for new ways and innovative ways. At Toronto Metropolitan University's School of Medicine in the city of Brampton, and we're so excited for TMU and their work here in our city. Council was very united behind a new medical school, and having for the first time in over 100 years to have a medical school established in Ontario and to see it here in Brampton is truly exciting. We're excited about the opportunities that TMU and their medical school brings to Brampton, one of the most diverse multicultural cities in the world, and the fact that they are going to be looking to ensure that the medical school provides that kind of care that is sensitive to the many cultures that live here in Brampton is truly wonderful. And so we look forward to TMU's. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।